एक ब्लैक गाई आया, उसने मैनू हिट किया, पहला स्टिक दे नाल हिट किया, उसने मैनू थले सुट्टिया, थले सुट के उत्ते चढ़ के मैनू बहुत कुटिया ने। वाले ने आ मारिया मौका मेरे तौर पर लाते, दो मूंह ते मारे जी। हाँ पिछू मारिया जी, मैनू पता नहीं लगा जी। ਨਿਊਯਾਰਕ ਦੇ ਵਿੱਚ ਵਧੀਆਂ ਹੇਟ ਕ੍ਰਾਈਮ ਦੀਆਂ ਘਟਨਾਵਾਂ ਦੇ ਮੱਦੇਨਜ਼ਰ ਹਰਬੰਸ ਸਿੰਘ ਢਿੱਲੋਂ ਵੱਲੋਂ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਅਮਰੀਕਨ ਲੀਡਰ ਸਮੇਤ NYPD ਦੇ ਉੱਚ ਅਧਿਕਾਰੀਆਂ ਵੱਲੋਂ ਸ਼ਮੂਲੀਅਤ ਕਰਦਿਆਂ ਸਿੱਖ ਕਮਿਊਨਿਟੀ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਉਣ ਦਾ ਭਰੋਸਾ ਦਿਵਾਇਆ ਗਿਆ। ਨਿਊਯਾਰਕ 'ਚ ਸਿੱਖਾਂ ਤੇ ਹਮਲੇ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤਕਰੀਬਨ 10 ਦਿਨਾਂ ਦੇ ਵਿੱਚ ਦੂਜੀ ਘਟਨਾ ਵਾਪਰੀ ਹੈ, ਜਿਸ ਨੂੰ ਹੇਟ ਕ੍ਰਾਈਮ ਪੱਖੋਂ ਵੇਖਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਨਿਰਮਲ ਸਿੰਘ ਤੇ 95th ਐਵੇਨਿਊ ਲੈਫਰਡਸ ਬੁਲੇਵਾਰਡ ਵਿਖੇ ਹਮਲਾ ਕੀਤਾ ਗਿਆ ਸੀ। ਸੇਮ ਉਸੇ ਹੀ ਸਪੋਰਟ ਤੇ ਕੁਝ ਦਿਨ ਬਾਅਦ ਹੀ ਦੋ ਪੰਜਾਬੀ ਸੱਜਣ ਸਿੰਘ ਤੇ ਗੁਲਜ਼ਾਰ ਸਿੰਘ ਤੇ ਵੀ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ, ਜਿਸ ਦੇ ਮੱਦੇਨਜ਼ਰ ਹਰਬੰਸ ਸਿੰਘ ਢਿੱਲੋਂ ਵੱਲੋਂ NYPD ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ, ਇਹ ਜਿਹੜਾ ਆਪਣੇ ਪਹਿਲੋਂ ਇੱਕ ਬੰਦੇ ਨੂੰ ਥੋੜ੍ਹਾ ਜਿਹਾ ਕੁੱਟਿਆ ਸੀ, ਤੋਂ ਉਸ ਤੋਂ ਬਾਅਦ ਹਫ਼ਤੇ ਦੇ ਤਕਰੀਬਨ ਬਾਅਦ ਦੂਜੇ ਬੰਦਿਆਂ ਨੂੰ ਵੀ ਉਹਨਾਂ ਨੇ ਦੋ ਬੰਦਿਆਂ ਨੂੰ ਫੜ ਕੇ ਚੰਗੀ ਤਰ੍ਹਾਂ ਕੁੱਟਿਆ। ਇਹ ਮੈਂ ਸਮਝਦਾ ਜਿਹੜੀ ਲਾਸਟ ਵੀਕ 2-3 ਵੀਕ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੀ ਬੈਕਫਾਇਰ ਹੋਇਆ। ਬੈਕਫਾਇਰ ਇਸ ਕਰਕੇ ਹੋਇਆ ਕਿ ਬਹੁਤ ਜ਼ਿਆਦਾ ਬੰਦਿਆਂ ਨੇ ਜਿਹੜਾ ਨਾਂ ਕਾਲੇ ਕਾਲੇ ਕਰਕੇ ਸੱਦਿਆ, ਇਸ ਕਰਕੇ ਇਹ ਜਿਹੜਾ ਪ੍ਰੈਸ ਕਾਨਫਰੰਸ ਆ ਉਹਦੇ ਵਿੱਚ ਬੈਕਫਾਇਰ ਹੋਇਆ। ਸਾਡੇ ਵਾਸਤੇ ਕੋਈ ਵੀ ਬਲੈਕ ਨਹੀਂ, ਕੋਈ ਵਾਈਟ ਨਹੀਂ, ਅਸੀਂ ਸਾਰੇ ਇੱਕ ਹਾਂ। ਜੋ ਵੀ ਯੂਨਾਈਟਡ ਸਟੇਟ ਦੇ ਵਿੱਚ ਰਹਿੰਦਾ ਉਹ ਸਾਰਾ, ਚਾਹੇ ਉਹਦਾ ਕੋਈ ਵੀ ਕਲਰ ਹੋਵੇ, ਸਾਰੇ ਅਸੀਂ ਇੱਕੋ ਹਾਂ। ਦੂਸਰਾ, ਇਹ ਸਾਡੇ ਤੇ ਪਹਿਲੋਂ ਵੀ 9/11 ਜਦੋਂ ਹੋਇਆ ਬਹੁਤ ਜ਼ਿਆਦਾ ਉਦੋਂ ਵੀ ਅਟੈਕ ਹੋਏ। ਹੁਣ ਉਸ ਤੋਂ ਬਾਅਦ ਕਾਫੀ ਦੇਰ ਦੇ ਬਾਅਦ ਇਹ ਹੁਣ ਫੇਰ ਅਟੈਕ ਹੋਣੇ ਸ਼ੁਰੂ ਹੋਏ ਆ। ਪਰ ਮੈਂ ਇਹ ਸਮਝਦਾ ਕਿ ਜਿਹੜੀ 102 ਕਮਿਊਨਿਟੀ ਕੌਂਸਲ ਅਤੇ 102 ਪੁਲਿਸਿੰਗ ਆ, ਇਹ ਬਹੁਤ ਜ਼ਿਆਦਾ ਮਤਲਬ ਜਿਹੜਾ ਗੁਰਦੁਆਰਿਆਂ ਦੇ ਵਿੱਚ 4 ਚੁਫੇਰੇ 2 ਗੱਡੀਆਂ ਇਸ ਵੇਲੇ ਜਿਹੜੀਆਂ ਉਹ 118 ਸਟਰੀਟ 'ਤੇ 2 ਗੱਡੀਆਂ 114 ਸਟਰੀਟ 'ਤੇ ਜਿਹੜੀਆਂ 24 ਘੰਟੇ ਗਸ਼ਤ ਕਰਦੀਆਂ। ਅਗਰ ਕੋਈ ਵੀ ਲਾਗੇ ਛਾਗੇ ਪ੍ਰੋਬਲਮ ਆਉਂਦੀ ਆ ਤੇ ਉਹ ਉਸੇ ਵੇਲੇ ਹੱਲ ਕਰਨਗੀਆਂ। ਮੈਂ ਸਵੇਰੇ ਉੱਠ ਕੇ 7:10-15 ਤੇ ਮੈਂ ਆਪਣੇ 115 ਤੇ ਰਹਿਣਾ, 115, 16, 17, 18 ਤੇ ਜਦੋਂ ਪਹੁੰਚਿਆ ਤੇ ਲੈਫਟ ਬੁੱਲੇਵਾਰਡ ਤੇ ਇੱਕ ਬਲੈਕ ਗਾਈ ਆਇਆ, ਉਸਨੇ ਮੈਨੂੰ ਹਿੱਟ ਕੀਤਾ, ਪਹਿਲਾਂ ਸਟਿਕ ਦੇ ਨਾਲ ਹਿੱਟ ਕੀਤਾ, ਉਸ ਤੋਂ ਬਾਅਦ ਫਿਰ ਉਸਨੇ ਮੈਨੂੰ ਥੱਲੇ ਸੁੱਟਿਆ, ਥੱਲੇ ਸੁੱਟ ਕੇ ਉੱਤੇ ਚੜ੍ਹ ਕੇ ਮੈਨੂੰ ਬਹੁਤ ਕੁੱਟਿਆ ਨੇ। ਉਸ ਤੋਂ ਬਾਅਦ ਦੂਸਰਾ ਗਾਈ ਆਇਆ, ਉਸਨੇ ਕਿਹਾ, ਇਹ ਦੂਸਰਾ ਬੰਦਾ ਆਇਆ, ਉਸਨੇ ਕਿਹਾ ਸ਼ੂਟ ਹਿਮ। ਫਿਰ ਮੈਂ ਡਰ ਗਿਆ, ਇਸ ਤੋਂ ਸਕੇਅਰ ਹੋ ਗਿਆ। ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਰਿਹਾ ਮੈਂ ਕਿੱਥੇ ਹਾਂ ਜਾਂ ਕਿੱਥੇ ਨਹੀਂ। ਮੈਨੂੰ ਐਂਬੂਲੈਂਸ ਲੈ ਕੇ ਮੈਂ ਸਵੇਰੇ ਕੰਮ 'ਤੇ ਚੱਲਿਆ 7 ਵਜੇ ਜੀ। ਮੈਨੂੰ ਮੈਂ ਘਰ ਫੋਨ ਲਾਇਆ, ਮੈਨੂੰ ਨਹੀਂ ਪਤਾ ਲੱਗਾ ਕਾਲੇ ਨੇ ਆ ਮਾਰਿਆ ਮੌਕਾ ਮੇਰੇ ਤੌਰ ਪਰ ਲਾਤੇ, ਦੋ ਮੂੰਹ ਤੇ ਮਾਰੇ ਜੀ। ਹਾਂ ਪਿੱਛੋਂ ਮਾਰਿਆ ਜੀ, ਮੈਨੂੰ ਪਤਾ ਨਹੀਂ ਲੱਗਾ ਜੀ। ਮੁੜ ਕੇ ਫਿਰ ਮੇਰੇ 2-4 ਮੂੰਹ ਤੇ ਮਾਰਿਆ। ਮੈਂ ਕਿਹਾ ਬ੍ਰਦਰ ਸੌਰੀ, ਮੈਂ ਤੈਨੂੰ ਕੀ ਕਿਹਾ? ਕਹਿੰਦਾ ਨੋ, ਕਹਿੰਦਾ ਉਹਨੇ ਮੈਨੂੰ ਛੱਡਿਆ ਨੇ, 3-4 ਮੁੱਕੇ ਮਾਰੇ, ਇੱਕ ਵਾਰ ਚੰਗੀ ਤਰ੍ਹਾਂ ਲਾਈਆਂ ਮੇਰੇ। ਫਿਰ ਮੇਰੇ ਕੋਲ ਤੁਰ ਗਿਆ। ਮੁੜ ਕੇ ਫਿਰ 97 ਤੋਂ ਮੈਂ ਇੱਧਰ ਆਇਆ 18 ਨਾਲ ਗੁਰਦੁਆਰੇ। ਮੈਂ ਕਿਹਾ ਕਿ ਬੰਦੇ ਨੂੰ ਕਿਹਾ ਪੁਲਿਸ ਨੂੰ ਕਾਲ ਕਰਾਉਣਾ। ਮੈਂ ਕਾਲ ਕਰਾਈ ਪੁਲਿਸ ਨੂੰ, ਕਾਲ ਕਹਿੰਦਾ ਵੱਟ ਆਪਣੇ ਇਹਨਾਂ ਕਾ ਤੂੰ ਦਿੱਤਾ ਫੋਨ। ਮੈਂ ਕਿਹਾ ਮੈਂ ਇਹਦੀ ਹੈਲਪ ਕਰ ਲੱਗੇ ਨੇ। ਉਹਨਾਂ ਨੇ ਫਿਰ ਮੁੜ ਕੇ ਮੈਨੂੰ ਕਮੀਜ਼ 'ਚ ਲਾ ਕੇ ਫਿਰ ਮੇਰੇ ਉਹਨੇ ਵਾਲ ਪੱਟੇ ਸਿਰ 'ਤੇ, ਮੇਰੇ ਗਲ ਪੈ ਗਿਆ ਨਾ ਜੀ। ਬਾਹਰ ਹੀ ਉੱਥੇ 95 ਤੇ ਜੀ, ਲੈਫਟ ਬੁੱਲੇਵਾਰਡ 95 ਤੇ ਜੀ। ਹਾਂਜੀ, ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਹਰਬੰਸ ਸਿੰਘ ਢਿੱਲੋਂ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ NYPD ਦੇ ਵੱਡੇ ਅਫਸਰ ਸ਼ਾਮਿਲ ਹੋਏ। ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਜਲਦ ਹੀ ਇਸ ਮਾਮਲੇ ਨੂੰ ਸੌਟ ਆਊਟ ਕੀਤਾ ਜਾਵੇਗਾ, ਕਿ ਜਲਦ ਹੀ ਪਤਾ ਲਾਇਆ ਜਾਵੇਗਾ ਕਿ ਇਹ ਹੇਟ ਕ੍ਰਾਈਮ ਦਾ ਮਾਮਲਾ ਹੈ ਜਾਂ ਫਿਰ ਇਹ ਅਸੌਲਟ ਹੈ। But when something bad happens in our community, we also need to band together for the victims of those crimes, and especially if those victims are possibly being targeted because of their faith or because of their ethnicity. So we're here today for that specific purpose, and representing the police commissioner, representing all the members of the NYPD, the mayor also, who cannot be here today because he's still quarantined. I think we all stand firm that we are against crime, and we have all intentions, and we're committed to taking these streets back for the hardworking and for the peace-loving people of the city. And we're going to continue everything that we can
use every resource that's at our disposal, every relationship that we've developed here within our community to make sure that that happens sooner rather than later. A big part of that is the partnerships that we have here with the religious community, with our elected officials who stand beside me here. And because of that partnership, I am certain that we're going to be able to overcome these incidents that are occurring in our city way too frequently and have unfortunately touched this part of Richmond Hill here. You know, the police department in many ways is the voice of the victims. And tonight, the police department stands here with the community to be the voice of those victims. And we stand in solidarity in saying, this is unacceptable. This will not be tolerated. And we are also sending a message to anyone else who commits crimes like this in this community that we assure you the New York City Police Department will use every available resource to track them down and bring them to justice. These are unacceptable crimes and they will be dealt with accordingly. ਪ੍ਰੈਸ ਕਾਨਫਰੰਸ ਦੇ ਦੌਰਾਨ ਗੁਰਦੇਵ ਸਿੰਘ ਤੰਗ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਪੰਜਾਬੀਆਂ ਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਹੈ। ਉਹ ਇਸ ਤਰ੍ਹਾਂ ਦੇ ਕਿਸੇ ਵੀ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਨਗੇ। I'm very thankful our NYPD because they're trying their best to stop that kind of hate crime in Queens. Queens is a diversity. And I like 1 or 2 precincts because I only requested to them increase the more patrolling, which one we need it, and especially in this neighborhood. Because 3 Gurdwara belonging to this neighborhood in Richmond Hill, and all our elders, they don't speak English too much. They immigrated from India. They have coming in early in the morning, like at 4 o'clock, to our place of worship for the praying, and all over in Queens. And second thing, the house in Lefford Boulevard, they almost 4 or 5 years, they was damaged by the fire. And that kind of hidden places, when unsafe, we don't need near around. I'm requested already to NYPD and the building department. And now we're going to request the Homeland Security. Make sure they have to be demolished. And whatever the price, our Gurdwara Sikh Society, we can pay and we buy for the Gurdwara, we can make the parking for the community facility. ਪੰਜਾਬੀ ਕਮਿਊਨਿਟੀ ਵੱਲੋਂ ਇੱਕ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਇਹ ਹੇਟ ਕ੍ਰਾਈਮ ਦੀ ਘਟਨਾ ਹੈ। ਸਿੱਖ ਕਮਿਊਨਿਟੀ ਦੀ ਦਿੱਖ ਨੂੰ ਲੈ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਵੀ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਇਹਨਾਂ ਦੋਵੇਂ ਹਮਲਿਆਂ ਨੂੰ ਕਰਵਾਉਣ ਦਾ ਸਾਜ਼ਿਸ਼ਕਰਤਾ ਇੱਕੋ ਹੀ ਵਿਅਕਤੀ ਹੈ। ਜਾਣਕਾਰੀ ਦੇ ਮੁਤਾਬਿਕ 95th ਐਵੇਨਿਊ ਲੈਫਰਡਸ ਬੁਲੇਵਾਰਡ ਨਜ਼ਦੀਕ ਕਾਰਨਰ ਤੇ ਇੱਕ ਘਰ ਖਾਲੀ ਹੈ, ਜਿਸ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਕੁਝ ਲੋਕ ਰਹਿ ਰਹੇ ਨੇ। ਸ਼ਾਇਦ ਉਹਨਾਂ ਵੱਲੋਂ ਹੀ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਹਰਪ੍ਰੀਤ ਸਿੰਘ ਦੂਰ ਵੱਲੋਂ ਵੀ ਇਹ ਦੱਸਿਆ ਗਿਆ ਕਿ ਇੱਕ ਵਿਅਕਤੀ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸਲ ਦੋਸ਼ੀਆਂ ਨੂੰ ਫੜਿਆ ਜਾ ਸਕੇ। ਪੁਲਿਸ ਵਾਲਿਆਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਾ ਪਈ ਵਿਦਨ ਨੈਕਸਟ ਕਪਲ ਆਫ ਡੇਜ਼ we will have the good news, which means ਕਿ the main perpetrator, main ਬੰਦਾ ਜਿਹਨੇ ਇਹ ਅਟੈਕ ਕੀਤੇ ਆ, he will get arrested. ਜਿੱਦਣ ਉਹ ਅਰੈਸਟ ਹੋਇਆ, then we will have the full-fledged press conference ਜਿਹਦੇ ਵਿੱਚ ਕਿ we will have the people who really have the power and the authority. ਔਰ ਉਹ ਜੋ ਇਸ ਵੇਲੇ ਪਿੱਛੇ ਬੈਠ ਕੇ ਪੁਸ਼ ਕਰ ਰਿਹਾ ਪੁਲਿਸ ਵਾਲਿਆਂ ਨੂੰ ਕਿ it should be done, including the governor of New York State, Kathy Hochul, ਜਿਸ ਨੇ ਕਿ ਜਿਹੜਾ ਪਹਿਲਾ ਨਿਰਮਲ ਸਿੰਘ ਦਾ ਕੇਸ ਸੀਗਾ ਸੀ, ਇਮੀਡੀਏਟਲੀ ਇਟ ਵਾਸ ਟ੍ਰਾਂਸਫਰ ਟੂ ਦਾ ਨਿਊਯਾਰਕ ਸਟੇਟ, ਔਰ ਸਟੇਟ ਦੇ ਜਿਹੜੇ ਡਿਟੈਕਟਿਵ ਹੈਗੇ ਆ, ਦੇ ਸਟਾਰਟਡ ਇਨਵੈਸਟੀਗੇਟਿੰਗ ਇਟ ਐਜ਼ ਅ ਹੇਟ ਕ੍ਰਾਈਮ। ਜਿੰਨਾ ਚਿਰ ਕ੍ਰਾਈਮ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ, ਉਹਨਾਂ ਚਿਰ ਉਸ ਕ੍ਰਾਈਮ ਨੂੰ ਬਾਏ ਲਾਅ ਦੇ ਕੈਨ ਨਾਟ ਡਿਕਲੇਅਰ ਇਟ ਐਜ਼ ਅ ਹੇਟ ਕ੍ਰਾਈਮ। ਸਾਨੂੰ ਬੇਸ਼ੱਕ ਇਹ ਹੇਟ ਕ੍ਰਾਈਮ ਲੱਗ ਰਿਹਾ ਹੈ, ਵੀ ਹੇਟ ਕ੍ਰਾਈਮ ਆ, ਪਰ ਜਿੰਨਾ ਚਿਰ ਉਹ ਪ੍ਰੂਵ ਨਹੀਂ ਹੁੰਦਾ ਔਰ ਉਹ ਉਸ ਲਾਅ ਦੇ ਤਹਿਤ ਉਹਨਾਂ ਨੂੰ ਅਰੈਸਟ ਨਹੀਂ ਕਰਦੇ, ਉਹਨਾਂ ਚਿਰ ਅਥਾਰਟੀਜ਼ ਆ ਜਿਹੜੀਆਂ ਉਹ ਸਟੇਟਮੈਂਟ ਨਹੀਂ ਦੇਣਗੀਆਂ। ਔਰ ਮੈਂ ਇਸ ਅਥਾਰਟੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਇਸ ਪ੍ਰੋਬਲਮ ਦੀ ਜੜ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ। ਇਸ ਮੌਕੇ ਤੇ ਕੀ ਕਹਿਣਾ ਹੈ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਤੇ ਜਪਨੀਤ ਸਿੰਘ ਦਾ, ਆਓ ਜਾਣਦੇ ਹਾਂ। The America that we left India for is an America that is built on bridges
of love, not hate. We stand together for an America built on love, tolerance, and the freedom of worship. When I was a child, my uncle took me on a train to visit Amritsar and the Golden Temple. While going through the Golden Temple, my uncle told me words that have stayed in my heart until this day. Remember, he said, the Sikhs are our protectors. Sikhs are our protectors. Sikhs are required to defend the freedom of worship of other religions just as they would defend their own. And yet, there is great injustice. The reason why this issue is so big, this could have been any of our fathers. This could have been any of our brothers. This could have been any of our family members. So when people ask me, why are you so concerned? This is not just about them. It's about this community. This community was made by South Asians, Punjabis especially, the Guyanese brothers and sisters. And today it happened to them. Tomorrow it can happen to any one of us. So, I'm sick and tired of these press conferences, us keep gathering and talking about what we're gonna do. I'm just coming back from another press conference by Governor Hochul, and guess how much money they allocated to anti-Asian hate crimes? 20%. 80% going elsewhere. Out of that 20%, how much is coming to South Asians? Probably a very minuscule percentage. That's where the problem is. The resources are not in this community because no one cares about this community. But guess what? When people don't care, that's why this is so important. So we stand up, like my brother Sukhjinder Singh Nijjar, who literally could be working right now, has 3 kids, but he's out here on these streets making sure these guys, as well as Nirmal Singh, who's not with us today because he's scared, because his family's scared. ਤੁਸੀਂ ਸੁਣਿਆ ਕਿ ਲਗਾਤਾਰ ਸਿੱਖ ਕਮਿਊਨਿਟੀ ਤੇ ਵੱਧਦੇ ਹਮਲਿਆਂ ਦੇ ਮੱਦੇਨਜ਼ਰ ਸਾਰਿਆਂ ਨੇ ਇਨ੍ਹਾਂ ਘਟਨਾਵਾਂ ਦੀ ਜਿੱਥੇ ਕੜਾ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ, ਉੱਥੇ ਹੀ NYPD ਨੇ ਭਰੋਸਾ ਦਿੱਤਾ ਹੈ ਕਿ ਜਲਦ ਇਸ ਮਸਲੇ ਨੂੰ ਸੁਲਝਾਇਆ ਜਾਵੇਗਾ। ਉਮੀਦ ਕਰਦੇ ਹਾਂ ਕਿ ਸਿੱਖ ਕਮਿਊਨਿਟੀ ਨੂੰ ਜਲਦ ਤੋਂ ਜਲਦ ਇਨਸਾਫ ਮਿਲੇਗਾ ਅਤੇ ਸਖਤ ਕਾਰਵਾਈ ਕਰਕੇ ਅਜਿਹੇ ਹਮਲੇ ਕਰਨ ਵਾਲਿਆਂ ਤੇ ਨੱਥ ਪਾਈ ਜਾਵੇਗੀ ਤਾਂ ਕਿ ਅੱਗੇ ਤੋਂ ਕੋਈ ਵੀ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਸਕੇ। ਨਿਊਯਾਰਕ ਤੋਂ ਗਿਲਪਰਦੀਪ ਦੀ ਰਿਪੋਰਟ, ਗਲੋਬਲ ਪੰਜਾਬ ਟੀਵੀ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ roku ਅਤੇ Amazon Fire TV ਤੇ ਜਾਂ Apple TV ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।